हाँ जी गाय, सत श्री अकाल। मैं तुहाडा अपना गुरपिंदर सिंह, मेरा चैनल कुरसी धुप्पी वी तेई। ते अज दा ब्लॉग शुरू कर लग्या जी, बहुत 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 लेट, क्योंकि असी अज दूर ते ब्लॉग बनाउण दा टाइम नहीं लग्गिया, ते हुण जिन्ना कि बणूगा जी बस बना लांगे ब्लॉग। बाकी पर जो कॉफी खत्म हो गई, आपां कॉफी लैण जाणा असली कार दे विच। मुंडे ने एसी लाता क्योंकि पहला सवेर का बहुत ठंड सी, फिर जब धुप्प पई है एकदम, फिर गड्डी च उस करके मेरा फिर नक बंद हो गया। हवा लग जू मेरे भी हाथ में, पेपर तेरा बढ़िया होगा, कहूँ है टॉप का दिखी। बाबा जी कृपा करूंगा तेरे पेपर बढ़िया हो गए, टेंशन ना लाए। आने हमने तो 10 दिन तक हूँ छुट्टियां आ जाएगी, हमने 8 दिन रह गए बस छुट्टियां। हूँ शहीदी जोड़ मेला शुरू होने वाला है। शहीदी जोड़ मेले दी रौनक तो जी अज तो ही बहुत ज़्यादा रौनक होगी फतेहगढ़ साहब तो जी, बहुत भीड़, क्योंकि अज असी गड्डी फतेहगढ़ साहब तो ज़्यादा क्रॉस करिया सैड, तो जो असी क्रॉस करिया तो बहुत भीड़ सी, बड़ी औखी गड्डी असी क्रॉस करी है फतेहगढ़ साहब, अज बहुत भीड़ सी। बुरा घैंट बुरा घैंट घैंट, वो तेरी कम एक होर हो गया सर। देखो कि घैंट ना भी चलता है, देखो तुम दिखावा, देखो नौ कि घंट चलता है। आओ देखो देखो, ठीक है जी। तो इन्हों के विह के भी आप ब्लॉग पूरा दिखावे थोनू, तो लाइटा देखो कि घंट ने बल्ले भाजत कि घंट ने लाइटा, है ना। खड़ जा एक मिनट, मैं पिछे तो दिखा। तो परसों पैना पूरा भरथू इतने, पूरा वधिया एन वधिया ब्लॉग बनावे आप, तो तुम जुड़े रहो गुरसिद्धू पीवी ते। 2 दिन हूँ इधर आप, क्योंकि अपने परिवार अपने किदा लगियाँ घेंट लगियां ना लाइटा, मैनू तो बड़िया प्यारियां लगियां लाइटा। लै भी हूँ भावजोत लेके जानी है कॉफी, बस बहुत ने जे डब्बी हैगी, हट जा हट। देखो आ देख आ चकारी कि रखा वा, अच्छा कुछ कहता नहीं है भावजोत, कहता वड़दा एक पग पीन दे दो। डब्बी नहीं हैगी रोकी जी, हाँ जी अच्छा खत्म है, डब्बी लिया दो सानू वधिया जी। ए काते देख रहे हैं, इनू की चाहिए था? अच्छा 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 अच्छा, हाँ जी ले ला टॉफी ले ला, टॉफी दे दे भाई रॉकी जी, टॉफियां दे दो इनू। ये साढ़े रॉकी जी ने तो अज पहली बारी तुसी देखोगे, क्योंकि तुसी आपां दुकान ते आके कदे बनाई नहीं वीडियो। ये घैंट ने साढ़े रॉकी रहिंदे सीगे, ये भी इत्थे रहिंदे ने, गां इहदा मुंडा भी भावजोत वर्गा, एडा ही भावजोत जिदा ही हो गया। अच्छा पेपर है कल, पेपर भावजोत का भी पेपर है, जन साहब जा रहे ने। देखो सत श्री अकाल जी, मेहनती बंदे ने मेहनती सुख, तेरी वीडियो जरूर बनानी है एक दिन। हौली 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 लो जी असी ले आए हैं कॉफी, हुण पियांगे कॉफी जी। तो तेरे दादे दे दी आपां दवाई दवाई, है ना। पहले मैं बना फिर बना घैंट बना फिर, आ ले आ भी ले जा, मैं बोलेगा तां कुछ ना ना बोल तां ही कुछ, चल चल बोल। हेलो हेलो हेलो, ले ओ दे कॉफी बोल तो ना, बढ़िया बोल कुछ ना। कॉफी आपा बनाउने आ, मैं बनाऊंगा हम कॉफी बनाऊंगा अज भावजोत, चल ये भी गल ठीक है भाई, अज कॉफी बनाऊंगा साडा भावजोता, ठीक है जी। ते कॉफी अज भावजोत बनाऊंगा, देखदे आ किवें बनाउंदा। कोल्ड कॉफी होंदी है बनाउने, बनाओ ना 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 ना, हॉट कॉफी बनाउनी है। चल मैं तैनूं दस्सदा, चल पहला चल हट दे, ओ नहीं खराब होण दिंदे, ओ खराब नहीं होण दिंदे तू, चल चल चल। सब तो पहला तां ओ दुध पिया, दुध लै किसे थोड़ा जिहा गिलास च, पहला दुध लै। कोई ना मैं देख के दे दिना, आ ला भी भावजोत खोल कॉफी दे, 2 पाउच ए पा, चल कॉफी दे 2 पाउच पा ए ध्यान खोल के, एकने खुले जाने ने एवं ही खुले जाने दे यार भावजोत, तू डरी जाना। मैं दसा कि खुलने ने, हाँ
ਪਾ ਸਾਰੀ ਐਨ ਵਧੀਆ ਤਰੀਕੇ ਨਾਲ ਪਾ। ਅੱਜ ਦੇਖਦਾ ਭਾਵਜੋਤ, ਦੱਸੂਗਾ ਤੈਨੂੰ ਮੈਂ, ਪਰ ਕੋਈ ਚੱਕਰ ਨਹੀਂ ਤੂੰ ਕਾਫੀ ਪਰ ਫਿਰ ਜਦੋਂ ਬੋਲਣਾ ਹੀ ਨਹੀਂ, ਇੱਕ ਮਿੰਟ ਨਹੀਂ ਕਰ ਜਾ, ਮੈਨੂੰ ਪਤਾ ਤਾਂ ਪਹਿਲਾਂ ਤਾਂ ਕਾਫੀ ਸਮਾਰ ਕੇ ਖਾਲੀ ਹੋ ਗਈ ਗਲਾਸ ਚ ਇੰਨਾ ਕੁ ਦੁੱਧ ਲੈ ਲੈਣਾ। ਕਾਫੀ ਬਣਾਉਣ ਦੇ ਕਈ ਤਰੀਕੇ ਨੇ, ਕੋਈ ਕਿੱਦਾਂ ਬਣਾਉਂਦਾ ਕੋਈ ਕਿੱਦਾਂ ਬਣਾਉਂਦਾ, ਪਰ ਜਿੱਦਾਂ ਮੈਂ ਬਣਾਉਣਾ ਉਹ ਮੈਂ ਤੁਹਾਨੂੰ ਦੱਸਦਾ ਅੱਜ ਮੈਂ ਕਿੱਦਾਂ ਬਣਾਉਣਾ। ਹੁਣ ਆਪਾਂ ਨੇ 3 ਕੱਪ ਮੰਨ ਲਓ ਕੌਫੀ ਬਣਾਉਣੀ ਹੈ, ਠੀਕ ਹੈ ਜੀ, 3 ਕੱਪ ਕੌਫੀ ਦੇ ਬਣਾਉਣੇ ਨੇ। ਤਾਂ ਉਹਦੇ 'ਚ ਆਪਾਂ ਨੇ ਪਹਿਲਾਂ ਤਾਂ 3 ਪਾਊਚ ਮੈਂ ਤੁਹਾਨੂੰ ਦੱਸਿਆ ਵੀ ਗਲਾਸ 'ਚ ਇੰਨਾ ਕੁ ਦੁੱਧ ਲੈਣਾ ਕੱਚਾ, ਗਰਮ ਨਹੀਂ ਠੰਡਾ। ਫਿਰ ਉਹਦੇ 'ਚ 3 ਪਾਊਚ ਆ ਦੇਖੋ ਆਪਾਂ ਨੇ 1, 2, 3 ਪਾਊਚ ਆਪਾਂ ਨੇ ਕੌਫੀ ਦੇ ਇਹਦੇ ਵਿੱਚ ਪਾ ਲਏ ਕੌਫੀ ਚੰਗੀ ਤਰ੍ਹਾਂ। ਔਰ ਕੌਫੀ ਦੱਸਿਓ ਫਿਰ ਪੀ ਕੇ, ਐਵੇਂ ਨਹੀਂ ਪਰ ਤੁਸੀਂ ਕਰਕੇ ਦੇਖਿਓ, ਇੱਦਾਂ ਕੌਫੀ ਬਣਾ ਕੇ ਦੇਖਿਓ। ਫਿਰ ਆਪਾਂ ਨੇ ਬਿਲਕੁਲ ਬਾਬਾ ਜੀ ਦੀ ਫੁੱਲ ਕਿਰਪਾ ਚੰਗੀ ਤਰ੍ਹਾਂ। ਉਹ ਤੋਂ ਬਾਅਦ ਆਪਾਂ ਨੇ ਹੁਣ ਕੋਈ ਲੈਣਾ ਜਿਹਦੇ ਚ 3 ਕੱਪ ਆਪਾਂ ਚੰਗੀ ਤਰ੍ਹਾਂ ਉਬਾਲੀ ਦੇ ਸਕੀਏ ਕੌਫੀ ਨੂੰ, ਠੀਕ ਹੈ ਜੀ। ਹੁਣ ਆਪਾਂ ਲਈਏ, ਹੁਣ ਆਪਾਂ ਨੇ ਲੈ ਲਿਆ 1 ਡੱਬੂ ਮੈਨੂੰ ਪਸੰਦ ਆ, ਜਿਹਦੇ 'ਚ 3 ਜਾਂ 4 ਜਾਂ ਵੱਧ ਤੋਂ ਵੱਧ 5 ਕੱਪ ਆਪਾਂ ਕੌਫੀ ਦੇ ਬਣਾ ਸਕੀਏ। ਹੁਣ ਇਹ ਫੈਂਟੀ ਗਈ, ਦੇਖੋ ਇਹਦਾ ਰੰਗ ਹੋ ਗਿਆ ਬਿਲਕੁਲ ਡਾਰਕ, ਠੀਕ ਹੈ ਜੀ, ਡਾਰਕ ਹੋ ਗਿਆ ਨਾ। ਹੁਣ ਇਹ ਤੋਂ ਬਾਅਦ ਜਿਹੜਾ ਦੁੱਧ ਆਪਣੇ ਕੋਲ ਪਿਆ ਤਿਆਰ, ਉਹ ਦੁੱਧ ਲਓ ਜੀ। ਇਹ ਨਹੀਂ, ਠੀਕ ਹੈ ਜੀ, ਲੈ ਛੱਡ ਦੇ, ਲਿਓ ਜੀ, ਲਓ ਜੀ। ਹੁਣ ਆਪਾਂ ਚਲੋ ਠੀਕ ਆ, ਓਕੇ। ਕੌਫੀ ਹੋ ਰਹੀ ਹੈ ਜੀ ਹੁਣ ਆਪਣੀ ਤਿਆਰ। ਹੁਣ ਥੋੜਾ ਜਿਹਾ ਜਦੋਂ ਸੇਕ ਜਿਹਾ ਲੱਗ ਗਿਆ ਕੌਫੀ ਨੂੰ, ਥੋੜੇ ਜਿਹਾ ਜਾਣੀ ਕਿ ਗਰਮ ਹੋ ਗਈ, ਉਹ ਤੋਂ ਬਾਅਦ ਫਿਰ ਦੁੱਧ ਪਾਉਣਾ ਇਹਦੇ 'ਚ। ਦੁੱਧ ਪਾ ਜੀ, ਹੁਣ ਜੀ ਇਹਦੇ 'ਚ 3 ਜਾਂ 4 ਕੱਪ ਹੋਣੇ ਦੁੱਧ ਦੇ। ਹੁਣ ਉਹਤੋਂ ਬਾਅਦ ਮਿੱਠਾ ਜਿਵੇਂ ਤੁਸੀਂ ਪੀਂਦੇ ਹੋ, ਘੱਟ ਫਿੱਕਾ ਜ਼ਿਆਦਾ ਜਿਵੇਂ ਤੁਸੀਂ ਪੀਂਦੇ ਹੋ ਉਹਦੇ ਮੁਤਾਬਕ ਆਪਣਾ ਮਿੱਠਾ ਪਾਓ, ਠੀਕ ਹੈ ਜੀ। ਆਪਾਂ ਥੋੜ੍ਹਾ ਜਿਹਾ ਮਿੱਠਾ ਪੀਂਦੇ ਹਾਂ, ਥੋੜ੍ਹਾ ਜਿਹਾ ਜ਼ਿਆਦਾ, ਤਾਂ ਕਰਕੇ ਮਿੱਠਾ ਆਪਾਂ ਥੋੜ੍ਹਾ ਜਿਹਾ ਵੱਧੇ ਪਾਵਾਂਗੇ। ਕਿਉਂਕਿ ਪਹਿਲਾਂ ਵੀ ਕੁਛ ਦੁੱਧ 'ਚ ਮਿੱਠਾ ਪਾਇਆ ਹੋਇਆ ਸੀ, ਕਿਉਂਕਿ ਆਪਾਂ ਤਾਂ ਕੌਫੀ ਦਾ ਨਾ ਲੈ ਕੇ ਆਉਂਦੇ ਹਾਂ। ਪਹਿਲਾਂ ਕੌਫੀ ਦੇ ਬੜੀ ਡੱਬੀ ਹੁੰਦੀ ਆ ਕੌਫੀ ਦੀ, ਉਹ ਹੁਣ ਖਤਮ ਹੋ ਗਈ, ਕਿਉਂਕਿ ਪਹਿਲਾਂ ਤਾਂ ਗਰਮੀ 'ਚ ਕਦੇ ਕਦੇ ਕੌਫੀ ਆਪਾਂ ਬਣਾਉਂਦੇ ਹਾਂ ਜਦ ਕੋਈ ਰਿਸ਼ਤੇਦਾਰ ਆ ਗਿਆ ਡੇਲੀ, ਸਿਆਲ ਦੇ ਵਿੱਚ, ਜਾਣੀ ਕਿ ਮੇਰੇ ਕਹਿਣ ਦਾ ਮਤਲਬ ਹਰ ਰੋਜ਼ ਦਿਨ 'ਚ ਤਾਂ 1 ਵਾਰ ਕੌਫੀ ਜ਼ਰੂਰ ਬਣਦੀ ਹੈ, ਸਾਡੇ ਘਰ ਤਾਂ ਡੇਲੀ ਬਣਦੀ ਹੈ। ਹੁਣ ਰਾਤ ਨੂੰ ਜਿੱਦਣ ਕਦੇ ਲੋੜ ਹੁੰਦੀ ਹੈ, ਜਾਣੀ ਕਿ ਕਿਸੇ ਨੂੰ ਜ਼ਿਆਦਾ ਜ਼ੁਕਾਮ ਹੋ ਗਿਆ ਜਾਂ ਖੰਘ ਹੋ ਗਈ ਜਾਂ ਫਿਰ ਕੋਈ ਠੰਡ ਲੱਗ ਗਈ, ਫਿਰ ਕੌਫੀ ਉਹਦੇ ਵਾਸਤੇ ਵਧੀਆ, ਅਤੇ ਫਿਰ ਅਸੀਂ ਕੌਫੀ ਜ਼ਰੂਰ ਲੈਂਦੇ ਹਾਂ। ਤੁਸੀਂ ਦੇਖੋ ਹੁਣ ਕੌਫੀ ਤਿਆਰ, ਮੈਂ ਤੁਹਾਨੂੰ ਦਿਖਾਉਣਾ ਦੂਜੇ ਲੋਟ, ਠੀਕ ਹੈ ਜੀ, ਦੇਖਿਓ ਤੁਸੀਂ ਆਪਣੇ ਆਪ ਦੱਸੋਗੇ ਤੁਸੀਂ। ਦੇਖੋ ਕੌਫੀ ਤਿਆਰ ਹੋ ਗਈ, ਕੌਫੀ ਕੌਫੀ ਦਾ ਟੇਸਟ 2 ਤੋਂ 3 ਮਿੰਟ ਦੇ ਵਿੱਚ ਵਿੱਚ ਕੌਫੀ ਆਪਣੀ ਤਿਆਰ ਹੈ, ਫਿਰ ਆਪਾਂ ਕੌਫੀ ਪੀਂਦੇ ਹਾਂ। ਅੱਜ ਮੈਂ ਤਾਂ ਕਰਕੇ ਬਲੌਗ ਹੁਣ ਇਸ ਟਾਈਮ ਤਾਂ ਬਣਾ ਰਿਹਾ ਕਿਉਂਕਿ ਅੱਜ ਦਿਨ ਦੇ ਵਿੱਚ ਸਭ ਤੋਂ ਪਹਿਲਾਂ ਸਵੇਰੇ, ਉਹ ਤੋਂ ਬਾਅਦ ਫਿਰ ਮੈਂ ਗਿਆ ਬਲਾਚੌਰ, ਫਿਰ ਨਹੀਂ ਮੌਕਾ ਮਿਲਿਆ ਮੈਨੂੰ ਵੀਡੀਓ ਬਣਾਉਣ ਦਾ।
ਫਿਰ ਮੈਨੂੰ ਫੋਨ 'ਤੇ ਫੋਨ ਫੋਨ 'ਤੇ ਫੋਨ ਫੋਨ 'ਤੇ ਫੋਨ ਫੋਨ 'ਤੇ ਫੋਨ ਇੱਕ ਰਜਿਸਟਰੀ ਸੀਗੀ ਸਾਡੀ ਫਿਰ ਨਹੀਂ ਮੌਕਾ ਮਿਲਿਆ ਫਿਰ ਮੈਨੂੰ ਪਿੰਡ ਆ ਗਿਆ ਮੈਂ ਫਿਰ ਨਹੀਂ ਮੈਨੂੰ ਮੌਕਾ ਮਿਲਿਆ ਦੇਖੋ ਬਲੌਗ ਬਣਾਉਣਾ ਤਾਂ ਜ਼ਰੂਰ ਸੀਗਾ ਫਿਰ ਇਸ ਕਰਕੇ ਫਿਰ ਮੈਂ ਕਿਹਾ ਵੀ ਹੁਣ ਭਾਈ ਕਿਆ ਕਰੀਏ ਹੁਣ ਆਪਾਂ ਆਪਣੇ ਕੌਫੀ 'ਤੇ ਬਲੌਗ ਬਣਾ ਦਿਉ ਹੁਣ ਆਪਣੀ ਕੌਫੀ ਹੋ ਗਈ ਰੇਡੀ ਠੀਕ ਹੈ ਜੀ ਇਹ ਆਪਣਾ ਇਲੈਕਟ੍ਰੋਨਿਕ ਚੁੱਲ੍ਹਾ ਇਲੈਕਟ੍ਰੋਨਿਕ ਚੁੱਲ੍ਹੇ ਦਾ ਸੇਕ ਬਹੁਤ ਜ਼ਿਆਦਾ ਹੈ ਇਸ ਕਰਕੇ ਇੱਥੇ ਧਿਆਨ ਰੱਖਣਾ ਪੈਂਦਾ ਜੇ ਇਹਦੇ ਵਿੱਚ ਉੱਬਲ ਗਈ ਚਾਹ ਤਾਂ ਫਿਰ ਇਹ ਜਿਹੜਾ ਇਹਦੇ 'ਤੇ ਪੈਸੇ ਲਾਏ ਨੇ ਉਹ ਬੇਕਾਰ ਨੇ ਕਿਉਂਕਿ ਇਹ ਫਿਰ ਬਹੁਤ ਛੇਤੀ ਖਰਾਬ ਹੁੰਦਾ ਲਓ ਜੀ ਆਪਣੀ ਕੌਫੀ ਹੋ ਗਈ ਤਿਆਰ ਦੇਖੋ ਲਓ ਜੀ ਕੌਫੀ ਹੋ ਗਈ ਆਪਣੀ ਤਿਆਰ ਗਰਮਾ ਗਰਮ ਅਤੇ ਘੈਂਟ ਹੈ ਦੇਖੋ ਕੌਫੀ ਕੌਫੀ ਪੀਣ ਨੂੰ ਵੀ ਬੜੀ ਘੈਂਟ ਹੈ ਇਹੋ ਜਿਹੀ ਗੱਲ ਨਹੀਂ ਵੀ ਦੇਖੋ ਆਪਾਂ ਨੇ ਤਿੰਨ ਜਾਂ ਚਾਰ ਕੱਪ ਨੇ ਕੌਫੀ ਦੇ ਉਹਦੇ 'ਚ ਤਿੰਨ ਪਾਊਚ ਅਤੇ ਬਣਾ ਲਈ ਆਪਣੀ ਕੌਫੀ ਕੌਫੀ ਹੋ ਗਈ ਤਿਆਰ ਅਤੇ ਕੌਫੀ ਪੀਂਦੇ ਹੁਣ ਆਪਾਂ ਲਓ ਜੀ ਹੁਣ ਆਪਣੀ ਕੌਫੀ ਤਾਂ ਉਹੀ ਤਿਆਰ ਅਤੇ ਹੁਣ ਆਪਾਂ ਬਾਪੂ ਜੀ ਨੂੰ ਦੇਣੀ ਹੈ ਦਵਾਈ ਅਤੇ ਬਾਪੂ ਜੀ ਨੂੰ ਪਹਿਲਾਂ ਦਵਾਈ ਦੇ ਆਈਏ ਦਵਾਈ ਦੇਣ ਤੋਂ ਬਾਅਦ ਆਪਾਂ ਮਿਲਦੇ ਹਾਂ ਵਾਪਸ ਕੌਫੀ ਪੀਂਦੇ ਹਾਂ ਨਾਲੇ ਆਪਾਂ ਮਾਰਦੇ ਹਾਂ ਅੱਜ ਗੱਪਾਂ ਛੱਪਾਂ ਠੀਕ ਹਾਂਜੀ ਗਾਇਜ਼ ਆਪਾਂ ਹੁਣ ਕੌਫੀ ਕਰ ਲਈ ਹੈ ਤਿਆਰ ਅਤੇ ਸਾਰੇ ਕੌਫੀ ਪੀ ਰਹੇ ਨੇ ਭਵਜੋਤ ਕੌਫੀ ਚੱਕ ਆਪਣੀ ਸਾਰੇ ਕੌਫੀ ਪੀ ਰਹੇ ਨੇ ਅਤੇ ਆਪਾਂ ਵੀ ਪੀ ਰਹੇ ਹਾਂ ਕੌਫੀ ਬਾਈ ਕੌਫੀ ਵਾਕਈ ਇੱਕ ਨੰਬਰ ਬਣੀ ਹੈ ਕੌਫੀ ਵੈਸੇ ਕਹਿੰਦੇ ਨਹੀਂ ਹੁੰਦੇ ਵੀ ਆਪਣੀ ਚੀਜ਼ ਨੂੰ ਤਾਂ ਹਰੇਕ ਸਰਾਉਂਦਾ ਹੁੰਦਾ ਪਰ ਮੈਂ ਆਪਣੀ ਚੀਜ਼ ਨੂੰ ਸਰਾਉਂਦਾ ਨਹੀਂ ਹੈਗਾ ਜਿਵੇਂ ਮੈਂ ਕੌਫੀ ਪਹਿਲਾਂ ਫੈਂਟੀ ਆ ਫੈਂਟ ਕੇ ਫਿਰ ਬਣਾਈ ਆ ਐਵੇਂ ਤੁਸੀਂ ਬਣਾ ਕੇ ਦੇਖਿਓ ਫਿਰ ਮੈਨੂੰ ਟੇਸਟ ਦੱਸਿਓ ਕੌਫੀ ਦਾ ਕੋਈ ਮਸ਼ੀਨ ਵੀ ਨਹੀਂ ਬਣਾ ਸਕਦੀ ਇਹੋ ਜਿਹੀ ਕੌਫੀ ਠੀਕ ਹੈ ਜੀ ਹੁਣ ਆਪਾਂ ਮਿਲਾਂਗੇ ਨਵੇਂ ਬਲੌਗ 'ਚ ਅੱਜ ਦਾ ਬਲੌਗ ਮੇਰਾ ਕਾਹਲੀ ਕਾਹਲੀ 'ਚ ਬਣਿਆ ਪਰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ ਠੀਕ ਹੈ ਜੀ ਆਪਾਂ ਮਿਲਾਂਗੇ ਹੁਣ ਨਵੇਂ ਬਲੌਗ 'ਚ ਓਕੇ ਜੀ ਸਤਿ ਸ਼੍ਰੀ ਅਕਾਲ ਬਾਏ ਬਾਏ